ਸਤਿ ਸ਼੍ਰੀ ਅਕਾਲ ਅਜੀਤ ਵੈਬ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤਰਨਜੀਤ ਕੌਰ ਅਜੀਤ ਖਬਰਾਂ ਦੇ ਇਸ ਬੁਲੇਟਿਨ ਵਿੱਚ ਨਿੱਘਾ ਸਵਾਗਤ ਕਰਦੀ ਹਾਂ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਲੰਡਨ ਤੋਂ ਆਏ 264 ਯਾਤਰੀਆਂ ਵਿੱਚ 8 ਪਾਏ ਗਏ ਕੋਰੋਨਾ ਪੋਜ਼ਿਟਿਵ। ਜਨਵਰੀ ਤੇ ਫਰਵਰੀ ਵਿੱਚ ਨਹੀਂ ਹੋਣਗੀਆਂ CBSE ਦੀਆਂ ਬੋਰਡ ਪ੍ਰੀਖਿਆਵਾਂ। ਕੇਂਦਰ ਸਰਕਾਰ ਵੱਲੋਂ ਭੇਜੀ ਚਿੱਠੀ ਦੀ ਕਿਸਾਨ ਆਗੂਆਂ ਵੱਲੋਂ ਪੜਚੋਲ। ਕਿਸਾਨ ਦਿਵਸ ਤੇ ਅਕਾਲੀ ਦਲ ਵੱਲੋਂ ਇੱਕ ਦਿਨ ਦੀ ਭੁੱਖ ਹੜਤਾਲ ਦਾ ਐਲਾਨ। फगवाड़ा विच दोषियों नूं फड़न गए ASI नूं कुटिया। ते हुण इन्हां खबरां दा विस्थार ते कुछ अहम खबरां। डॉक्टरी सिक्ख्या ते खोज मंत्री OP सोनी ने दस्सिया कि लंदन तों बीती रात अमृतसर लई आई उड़ान विच 264 यात्रियों के RT-PCR टैसट किए गए, जिस विचों 8 यात्री कोरोना पॉजिटिव पाए गए हैं। इन्हां पॉजिटिव पाए गए यात्रियों नूं सरकार दीआं हदायतां अनुसार इंस्टीट्यूशनल क्वारंटीन किया जाएगा। उन्हां दस्सिया कि लंदन विच फैले कोरोना के नवे संक्रमण कारण केंद्र सरकार वल्लों लंदन तों हवाई सेवा 31 दिसंबर तक बंद कर दी गई है, पर यह जहाज़ उस वेले तक लंदन तों उड़ान भर चुका होने कारण इस दे सारे यात्रियों के टैसट करवाउण दीआं हदायतां केंद्र सरकार वल्लों प्राप्त होईआं सन, जिस दे मद्देनज़र जिला प्रशासन वल्लों हवाई अड्डे उत्ते ही पुख्ता प्रबंध किए गए सन। दूजे पासे प्रशासन वल्लों पहला ही यात्रियों के परिवार वालों को सूचित किया गया सी। इस दे बावजूद भी यात्री बाहर ना आउण करके उन्हां दे परिवार वालों वल्लों सरकार खिलाफ रोस प्रदर्शन किया गया। वीरे गल ये एक्चुअली अज लंडन तो कल रात नूं फ्लाइट लैंड हुई है, उत्थे ना एक्चुअली UK च कोरोना का एक नवा स्ट्रेन मिलिया है, तो इस करके UK तो जिन्नियां भी फ्लाइट है अज तो बाद उन्होंने रद्द करतियां, तो कल लास्ट फ्लाइट लैंड हुई है इत्थे अमृतसर UK तो। तो मेरा एक भरा भी आया उत्थे उस फ्लाइट च, जिहड़े भी फ्लाइट तो पैसेंजर्स आनगे उन्हां दा लाजमी तौर पर RT-PCR टैसट किया जाएगा, तो रिश्तेदारां नूं किया जाता कि 6-7 घंटे लगनगे, तो उन्होंने कहा जाता कि संयम वरतन। चलो मन्निया जाता कि भाई पब्लिक की सेफ्टी वास्ते किया जा रहा होगा, मन्नी गल। कल फ्लाइट 1 बजे रात को अज सवेरे मतलब सवेरे 1 बजे फ्लाइट लैंड कर चुकी सी, सारे पैसेंजर के सैंपल 1:30-2 बजे कलैक्ट हो चुके सी। टोटल 263 पैसेंजर है क्रियू नूं मिला के, तो 3 बजे सारे सैंपल इतों एयरपोर्ट तो जा चुके ने, 3 बजे सैंपल जा चुके ने। उस तो बाद इनफॉर्मेशन ये आ रही थी कि भी 6 बजे 6:30 बजे 90-90 लॉटा च करके रिपोर्टा आनगियां, पर हल तक कोई पता नहीं। इन्नी मिसकम्यूनीकेशन है अंदर, पैसेंजर सारे रैशलैस हो रहे हैं, बच्चे है निके निके वह हूँ कि देर बैठे रहनगे, बुजुर्ग भी है सारे सारे तकलीफा हो रही है। ਬਰਤਾਨੀਆ ਵਿੱਚ ਕੋਰੋਨਾ ਵਾਇਰਸ ਦੇ ਨਵੇਂ ਰੂਪ ਸਟ੍ਰੇਨ ਨੇ ਹੜਕੰਪ ਮਚਾ ਦਿੱਤਾ ਹੈ। ਇਸ ਨਵੇਂ ਰੂਪ ਦਾ ਵਾਇਰਸ 70% ਤੇਜ਼ੀ ਨਾਲ ਫੈਲ ਰਿਹਾ ਹੈ, ਜਿਸ ਨੂੰ ਲੈ ਕੇ ਦੁਨੀਆ ਭਰ ਦੇ ਲੋਕ ਇੱਕ ਵਾਰ ਫਿਰ ਦਹਿਸ਼ਤ ਵਿੱਚ ਨੇ। ਭਾਰਤ ਸਮੇਤ 40 ਦੇ ਕਰੀਬ ਦੇਸ਼ਾਂ ਵੱਲੋਂ ਬਰਤਾਨੀਆ ਆਉਣ ਜਾਣ ਵਾਲੀਆਂ ਉਡਾਣਾਂ ਰੱਦ ਕਰ ਦਿੱਤੀਆਂ ਗਈਆਂ ਹਨ। ਉੱਥੇ ਹੀ ਕੇਂਦਰੀ ਸਿੱਖਿਆ ਮੰਤਰੀ ਰਮੇਸ਼ ਪੋਖਰਿਆਲ ਨਿਸ਼ੰਕ ਨੇ ਮੰਗਲਵਾਰ ਨੂੰ ਸਪਸ਼ਟ ਕੀਤਾ ਹੈ ਕਿ ਫਰਵਰੀ ਮਹੀਨੇ ਤੱਕ ਬੋਰਡ ਦੀਆਂ ਕੋਈ ਪ੍ਰੀਖਿਆਵਾਂ ਨਹੀਂ ਹੋਣਗੀਆਂ। ਵੈਬੀਨਾਰ ਰਾਹੀਂ ਅਧਿਆਪਕਾਂ ਨਾਲ ਗੱਲਬਾਤ ਦੌਰਾਨ ਉਨ੍ਹਾਂ ਕਿਹਾ ਕਿ ਫਰਵਰੀ ਮਹੀਨੇ ਤੱਕ ਅਜਿਹਾ ਕਰਨਾ ਸੰਭਵ ਨਹੀਂ ਹੋਵੇਗਾ। ਇਹ ਕੋਰੋਨਾ ਮਹਾਂਮਾਰੀ ਕਾਰਨ ਦੇਰੀ ਹੋਈ ਹੈ, ਅਸੀਂ ਇਸ ਗੱਲ 'ਤੇ ਮੰਥਨ ਕਰਾਂਗੇ ਕਿ ਫਰਵਰੀ ਤੋਂ ਬਾਅਦ ਕਦੋਂ ਪ੍ਰੀਖਿਆਵਾਂ ਹੋ ਸਕਦੀਆਂ ਹਨ। ये जरूर था कि हमने उस समय पीछे किए और परिस्थितिवश किए, और अभी भी जो बोर्ड की जो परीक्षाएं हैं वो बोर्ड की परीक्षाएं आपको 1 जनवरी से 15 जनवरी तक इसकी आप प्रैक्टिकल इत्यादि होते हैं, और संभवतः 15 फरवरी से और मार्च मध्य तक आपकी परीक्षाएं होती थी। तो जो बोर्ड की परीक्षा है, मुझे लगता है कि जो परिस्थितियां वर्तमान में चल रही हैं, तो जनवरी फरवरी में तो अभी हम जो सोच रहे हैं जनवरी फरवरी में तो ये परीक्षा अभी संभव नहीं हो पाएगी, ये तो हम लोगों ने अभी निर्णय लिया है। लेकिन फरवरी के बाद कब हम परीक्षाओं को कराएंगे, इस पर थोड़ा सा और विचार विमर्श करने की हमको जरूरत पड़ेगी। ਸਿੰਘੂ ਬਾਰਡਰ ਤੇ ਅੱਜ ਦੋ ਜਥੇਬੰਦੀਆਂ ਦੀ ਮੀਟਿੰਗ ਹੋਈ, ਜਿਸ ਵਿੱਚ ਕੇਂਦਰ ਸਰਕਾਰ ਵੱਲੋਂ ਭੇਜੀ ਚਿੱਠੀ ਦਾ ਪੜਚੋਲ ਕੀਤੀ ਗਈ। ਇਸ ਦੌਰਾਨ ਜੁਗਿੰਦਰ ਸਿੰਘ ਉਗਰਾਹਾ ਨੇ ਦੱਸਿਆ ਕਿ ਕੇਂਦਰ ਸਰਕਾਰ ਵੱਲੋਂ ਕਿਸਾਨ ਜਥੇਬੰਦੀਆਂ ਨੂੰ ਭੇਜਿਆ ਸੱਦਾ ਪੱਤਰ ਸਿਰਫ ਇੱਕ ਚਿੱਠੀ ਹੈ, ਜਿਸ ਨਾਲ ਸਰਕਾਰ ਕਿਸਾਨਾਂ ਨੂੰ ਤਾਰ ਪੀਡੋ ਕਰਨ ਦੀ ਸਾਜਿਸ਼ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਜੇ ਸਰਕਾਰ ਕਿਸਾਨਾਂ ਨਾਲ ਗੱਲਬਾਤ ਕਰਨਾ ਚਾਹੁੰਦੀ ਹੈ ਤਾਂ ਫਿਰ ਸਰਕਾਰ ਗੱਲਬਾਤ ਲਈ ਖੁਦ ਤਰੀਕ ਤੈਅ ਕਰੇ। ਉਨ੍ਹਾਂ ਕਿਹਾ ਇਸ ਚਿੱਠੀ ਦਾ ਅਰਥ ਹੈ ਕਿ ਸਰਕਾਰ ਸਿਰਫ ਸੋਧਾਂ ਕਰਨ ਦੀ ਚਾਹਵਾਨ ਹੈ, ਕਾਨੂੰਨ ਖਤਮ ਨਹੀਂ ਕਰਨਾ ਚਾਹੁੰਦੀ।
ਉਥੇ ਹੀ ਕਿਸਾਨਾਂ ਨੇ ਕਿਹਾ ਕਿ 23 ਨੂੰ ਕਿਸਾਨ ਦਿਹਾੜਾ ਅਤੇ 26 27 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸ਼ਰਧਾ ਪੂਰਵਕ ਮਨਾਇਆ ਜਾਵੇਗਾ। ਸ਼ਹੀਦੀ ਦਿਹਾੜਾ ਸਿੰਘੂ ਅਤੇ ਟਿਕੜੀ ਸਰਹੱਦ ਤੇ ਹੀ ਮਨਾਇਆ ਜਾਵੇਗਾ। ਇਸ ਤੋਂ ਇਲਾਵਾ 25 26 ਅਤੇ 27 ਦਸੰਬਰ ਨੂੰ ਹਰਿਆਣਾ ਦੇ ਟੋਲ ਨਾਕੇ ਫ੍ਰੀ ਕੀਤੇ ਜਾਣਗੇ। ਦੇਖੋ ਹੁਣ ਦੀ ਘੜੀ ਦੇ ਵਿੱਚ ਅਸੀਂ ਇਸ ਕਹਿਣ ਦੀ ਹਾਲਤ 'ਚ ਨਹੀਂ ਵੀ ਅਸੀਂ ਗੱਲਬਾਤ ਵਾਸਤੇ ਜਾਂਦੇ, ਕਿਉਂਕਿ ਸਾਡੀਆਂ ਦੋ ਜਥੇਬੰਦੀਆਂ ਦੀ ਰਹਿ ਅਸੀਂ ਬਣੀ ਹੈ। ਅਸੀਂ ਅਜੇ ਇਹਨੂੰ ਇਹ ਨਹੀਂ ਕਹਿ ਸਕਦੇ ਤੁਹਾਡੇ ਸਾਹਮਣੇ ਵੀ ਅਸੀਂ ਮੀਟਿੰਗ 'ਚ ਨਾ ਜਾਣ ਦਾ ਫੈਸਲਾ ਕਰਨਾ। ਜੇ ਅਸੀਂ ਮੀਟਿੰਗ ਦੇ ਵਿੱਚ ਜਾਣਾ ਤਾਂ ਅਸੀਂ ਕੀ ਬਣਾਉਣਾ ਇਹ ਅਸੀਂ ਸਾਂਝੀਆਂ ਜਥੇਬੰਦੀਆਂ ਨਾਲ ਕੰਸੈਂਸਸ ਬਣਾਵਾਂ। ਸਾਡਾ ਸਾਰਿਆਂ ਦਾ ਸੰਯੁਕਤ ਮੋਰਚੇ ਵਿੱਚ ਦੂਜੀਆਂ ਸਟੇਟਾਂ ਦੀਆਂ ਮੀਟਿੰਗਾਂ ਦਾ, ਕੱਲ੍ਹ ਨੂੰ ਮੀਟਿੰਗ ਹੈ ਇਹਨਾਂ ਦੀ, ਉਹ ਜਥੇਬੰਦੀਆਂ 'ਚ ਉੱਧਰ ਮੀਟਿੰਗ ਕਰ ਰਹੀਆਂ ਨੇ। ਸਾਡਾ ਸਾਂਝਾ ਕੀ ਬਣਦਾ ਉਹ ਅਸੀਂ ਮੀਡੀਆ ਦੇ ਵਿੱਚ ਵੀ ਲੈ ਕੇ ਜਾਵਾਂਗੇ। ਉਹ ਚਿੱਠੀ ਦੇ ਰੂਪ 'ਚ ਉਹਨਾਂ ਨੂੰ ਕੀ ਜਵਾਬ ਦੇਣਾ, ਮੀਟਿੰਗ ਕਰਨੀ ਹੈ ਕਿ ਨਹੀਂ ਕਰਨੀ, ਮੀਟਿੰਗ ਕਰਨੀ ਹੈ ਤਾਂ ਕੀ ਗੱਲ ਕਹਿਣੀ ਹੈ, ਇਹ ਸਾਡਾ ਬਣਾਉਣ ਵਾਲਾ ਬਾਕੀ ਹੈ। ਜੋ ਚਿੱਠੀ ਦੇ ਬਾਰੇ ਸਾਡਾ ਐਨਾਲਿਸਿਸ ਹੈ ਉਹ ਅਸੀਂ ਤੁਹਾਨੂੰ ਦੱਸਿਆ ਵੀ ਆਹ ਅਸੀਂ ਸਮਝਦੇ ਹਾਂ ਚਿੱਠੀ ਨੂੰ। ਅਗਲੀ ਜਿਹੜੀ ਮੀਟਿੰਗ 'ਚ ਜਾਣ ਦਾ ਨਾ ਜਾਣ ਦਾ ਫੈਸਲਾ ਅਜੇ ਉਹਨਾਂ ਨਾਲ ਸਾਂਝਾ ਕਰ। ਵਧੇਰੇ ਸਾਹਿਬ, ਜਿਵੇਂ ਤੁਸੀਂ ਪਹਿਲਾਂ ਤੋਂ 6 ਮੀਟਿੰਗਾਂ 'ਚ ਨਹੀਂ ਗਏ ਸੀਗੇ ਤੇ ਤੁਹਾਡਾ ਇਹੀ ਮੈਂ ਇਹੀ ਮੰਗ ਸੀ ਤੁਹਾਡੀ ਕਿ ਜਦੋਂ ਤੱਕ ਦੇਸ਼ ਦੀਆਂ ਜਥੇਬੰਦੀਆਂ ਨੂੰ ਨਹੀਂ ਬੁਲਾਉਂਦੇ ਉਦੋਂ ਤੱਕ ਨਹੀਂ ਜਾਵਾਂਗੇ, ਹੁਣ ਵੀ ਤੁਹਾਡੀ ਇਹੀ ਮੰਗ ਰਹੂਗੀ? ਦੇਖੋ ਸਾਡੀ ਆਪਣੀ ਜਥੇਬੰਦੀ ਦੀ ਪੋਜੀਸ਼ਨ ਰਹੀ ਆ, ਸਾਰੀਆਂ ਜਥੇਬੰਦੀਆਂ ਦੀ ਇਹ ਨਹੀਂ ਰਹੀ। ਜਦੋਂ ਕੋਈ ਚੀਜ਼ ਹਲੇ ਤਾਂ ਉਹ ਸਾਡੇ ਕੋਲ ਡੇਟ ਵੀ ਮੰਗ ਰਹੇ, ਟਾਈਮ ਮੰਗ ਰਹੇ, ਇਹਦਾ ਮਤਲਬ ਉਹਨੂੰ ਸੱਦਾ ਪੱਤਰ ਨਹੀਂ ਸਮਝ ਸਕਦੇ ਆਪਾਂ, ਉਹ ਸਾਨੂੰ ਉਲਟਾ ਫਸਾ ਰਹੇ ਆ। ਜਦੋਂ ਕੋਈ ਸੱਦਾ ਪੱਤਰ ਆਊਗਾ, ਸਾਡੀ ਨੀਤੀ ਪਹਿਲਾਂ ਕਲੀਅਰ ਆ, ਉਦੋਂ ਉਹ ਪੱਤਰ 'ਤੇ ਫਿਰ ਵਿਚਾਰ ਕਰਾਂਗੇ ਆਪਦੀ ਜਥੇਬੰਦੀ 'ਚ, ਫਿਰ ਕੋਈ ਸਾਂਝਾ ਬਣਦਾ ਹੋਊ ਤਾਂ ਵੀ ਯਤਨ ਕਰਾਂਗੇ, ਨਹੀਂ ਤਾਂ ਆਪਣੀ ਜਥੇਬੰਦੀ 'ਚ ਉਦੋਂ ਰਹਿ ਦਿੱਤੀ ਜਾ ਸਕਦੀ ਜਦੋਂ ਕੋਈ ਲਿਖਤੀ ਸੱਦਾ ਆਊਗਾ, ਉਹਦੇ ਤੋਂ ਪਹਿਲਾਂ ਤਾਂ ਕੋਈ ਪ੍ਰਤੀਕਿਰਿਆ ਬਣਦੀ ਨਹੀਂ ਹੈਗੀ ਮੈਨੂੰ। ਕਿਸਾਨ ਦਿਵਸ ਦੇ ਮੌਕੇ ਤੇ ਅਕਾਲੀ ਦਲ ਨੇ ਇੱਕ ਰੋਜ਼ਾ ਭੁੱਖ ਹੜਤਾਲ ਕਰਨ ਦਾ ਐਲਾਨ ਕੀਤਾ ਏ ਅਤੇ ਕਿਸਾਨਾਂ ਵੱਲੋਂ ਕੀਤੇ ਗਏ ਸੱਦੇ ਦਾ ਸਮਰਥਨ ਕੀਤਾ ਏ। ਦੱਸ ਦਈਏ ਕਿ ਕੱਲ੍ਹ ਨੂੰ ਕਿਸਾਨ ਦਿਵਸ ਵਜੋਂ ਮਨਾਉਣ ਲਈ ਕਿਸਾਨਾਂ ਵੱਲੋਂ ਅਪੀਲ ਕੀਤੀ ਗਈ ਸੀ, ਜਿਸ ਨੂੰ ਲੈ ਕੇ ਅਕਾਲੀ ਦਲ ਵੱਲੋਂ ਇਹ ਐਲਾਨ ਕੀਤਾ ਗਿਆ। ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਕਿ ਪਾਰਟੀ ਵੱਲੋਂ ਆਉਂਦੀਆਂ ਮਿਊਂਸਪਲ ਚੋਣਾਂ ਪਾਰਟੀ ਦੇ ਚੋਣ ਨਿਸ਼ਾਨ 'ਤੇ ਲੜੀਆਂ ਜਾਣਗੀਆਂ ਅਤੇ ਉਹਨਾਂ ਨੇ ਪਾਰਟੀ ਓਬਜ਼ਰਵਰਾਂ ਨੂੰ ਆਖਿਆ ਕਿ ਪਾਰਟੀ ਦੇ ਉਮੀਦਵਾਰ 5 ਜਨਵਰੀ ਤੱਕ ਤੈਅ ਕਰ ਦਿੱਤੇ ਜਾਣਗੇ। ਇਸ ਦੌਰਾਨ ਸੀਨੀਅਰ ਅਕਾਲੀ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਮੌਜੂਦ ਰਹੇ। ਉਹਨਾਂ ਕਿਹਾ ਕਿ ਇਸ ਵੇਲੇ ਅਹਿਮ ਤੇ ਗੰਭੀਰ ਮੁੱਦਾ ਕਿਸਾਨੀ ਸੰਘਰਸ਼ ਏ ਅਤੇ ਲੋੜ ਏ ਕਿ ਇਕਜੁੱਟ ਹੋ ਕੇ ਕਿਸਾਨਾਂ ਦਾ ਸਾਥ ਦਿੱਤਾ ਜਾਵੇ। ਇਸ ਵਿਚਕਾਰ ਜੇਕਰ ਬੇਜ਼ਿੱਦ ਸਰਕਾਰ ਵੱਲੋਂ ਨਗਰ ਨਿਗਮ ਤੇ ਕੌਂਸਲ ਚੋਣਾਂ ਦਾ ਐਲਾਨ ਹੁੰਦਾ ਏ ਤਾਂ ਸ਼੍ਰੋਮਣੀ ਅਕਾਲੀ ਦਲ ਯਕੀਨਨ ਜੋਸ਼ੋ ਖਰੋਸ਼ ਤਹਿਤ ਮੈਦਾਨ ਵਿੱਚ ਉਤਰੇਗਾ। ਦੇਖੋ ਮਿਊਂਸਪਲ ਕਮੇਟੀ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਜਲਦੀ ਐਲਾਨ ਹੋਣ ਵਾਲੀਆਂ ਨੇ, ਭਾਵੇਂ ਨਿੱਜੀ ਰਾਏ ਮੇਰੀ ਤਾਂ ਇਹ ਸੀ ਕਿ ਚੋਣਾਂ ਮੁਲਤਵੀ ਕੀਤੀਆਂ ਜਾਣ ਤਾਂ ਕਿ ਲੋਕਾਂ ਦਾ ਧਿਆਨ ਕਿਸਾਨੀ ਸੰਘਰਸ਼ ਵੱਲ ਲੱਗਿਆ ਹੋਇਆ। ਚੋਣਾਂ ਵਿੱਚ ਕਈ ਤਰ੍ਹਾਂ ਦੇ ਹੱਥਕੰਡੇ ਪਾਰਟੀਆਂ ਵਰਤਦੀਆਂ ਨੇ, ਦੂਸ਼ਣਬਾਜ਼ੀ ਗਲਤ ਠੀਕ ਇੱਕ ਦੂਜੇ 'ਤੇ ਲਾਉਂਦੀਆਂ ਨੇ। ਅੱਜ ਮਾਹੌਲ ਪੰਜਾਬ ਦੀ ਇੱਕ ਆਵਾਜ਼ ਪੈਦਾ ਕਰਨ ਦਾ, ਇੱਕ ਜੁਟਤਾ ਦਾ ਹੈ ਔਰ ਕਿਸਾਨੀ ਸੰਘਰਸ਼ ਵੱਲ ਲੱਗਿਆ, ਚੋਣਾਂ ਦਾ ਮਾਹੌਲ ਹੈ ਨਹੀਂ ਅਤੇ ਚੋਣਾਂ ਮੁਲਤਵੀ ਕੀਤੀਆਂ ਜਾਣ, ਇਹ ਮੇਰੀ ਨਿੱਜੀ ਰਾਏ ਸੀ। ਪਰ ਪਾਰਟੀ ਦੀ ਰਾਏ ਕਿਉਂਕਿ ਸਮੁੱਚੀ ਰਾਏ ਹੁੰਦੀ ਆ ਅਤੇ ਫੈਸਲਾ ਇਹ ਕਿ ਚੋਣਾਂ ਜੇ ਸਰਕਾਰ ਵਜਿੱਦ ਰਹੀ ਅਸਲੀ ਮਾਹੌਲ ਦਾ ਧਿਆਨ ਨਾ ਰੱਖਿਆ, ਸਿੰਚਾਈ ਦਾ ਧਿਆਨ ਸਰਕਾਰ ਨੇ ਨਾ ਰੱਖਿਆ, ਚੋਣਾਂ ਕਰਵਾ ਦੀਆਂ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਨਾ ਚੋਣਾਂ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਚੋਣ ਲੜੇਗਾ। ਔਰ ਇਹ ਵੀ ਫੈਸਲਾ ਕਰ ਲਿਆ ਕੱਲ੍ਹ ਕੋਰ ਕਮੇਟੀ ਨੇ ਕਿ ਜਿਹੜੀ ਚੋਣ ਆ ਇਹ ਸਿੰਬਲ 'ਤੇ ਲੜਨੀ ਆ, ਚੋਣ ਨਿਸ਼ਾਨ ਤੱਕੜੀ 'ਤੇ ਲੜਨੀ ਆ। ਅਤੇ ਅੱਜ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਜਿਹੜੀ ਮੌਜੂਦਾ ਕੌਂਸਲ ਸਾਬਕਾ ਕੌਂਸਲਰ ਨੇ ਅਤੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅਹੁਦੇਦਾਰ ਨੇ ਅਗਲੀ ਕਤਾਰ ਦੀ ਲੀਡਰਸ਼ਿਪ ਆ ਉਹਦੀ ਸਾਰਿਆਂ ਦੀ ਮੀਟਿੰਗ ਸੁਖਬੀਰ ਸਿੰਘ ਬਾਦਲ ਹੋਣਾ ਨੇ ਹੁਣ ਲਈ ਸੀ ਔਰ ਉਸ ਮੀਟਿੰਗ ਵਿੱਚ ਵੀ ਇਹੀ ਫੈਸਲਾ ਕੀਤਾ ਕਿ ਚੋਣ ਨਿਸ਼ਾਨ 'ਤੇ ਹੀ ਮੋਹਾਲੀ ਦੀ ਚੋਣ ਲੜੀ ਜਾਣੀ ਆ। ਔਰ ਇਹ ਵੀ ਫੈਸਲਾ ਕੀਤਾ ਕਿ 31 ਤਰੀਕ ਤੱਕ ਜਿਹੜੇ ਸਿੰਬਲ 'ਤੇ ਚੋਣ ਲੜਨਾ ਚਾਹੁੰਦੇ ਨੇ, ਅਕਾਲੀ ਟਿਕਟ 'ਤੇ ਚੋਣ ਲੜਨਾ ਚਾਹੁੰਦੇ ਨੇ, ਤੱਕੜੀ ਚੋਣ ਨਿਸ਼ਾਨ ਲੜਨਾ 'ਤੇ ਲੜਨਾ ਚਾਹੁੰਦੇ ਨੇ, ਉਹ 31 ਤਰੀਕ ਤੱਕ ਸਾਡੇ ਸ਼ਹਿਰ ਦੇ ਪ੍ਰਧਾਨ ਨੇ ਰੂਬੀ ਸਾਹਿਬ ਰੂਬੀ ਜੀ ਕੋਲ ਪਹੁੰਚਦੀਆਂ ਕਰ ਦੇਣ ਅਰਜ਼ੀਆਂ ਅਤੇ 1 ਤਰੀਕ ਨੂੰ ਅਸੀਂ ਸਕਰੀਨਿੰਗ ਕਰਨੀ ਆ। 5 ਮੈਂਬਰੀ ਕਮੇਟੀ ਨੇ ਫੈਸਲਾ ਕੀਤਾ ਅਤੇ ਸਕਰੀਨਿੰਗ ਦੇ ਵਿੱਚ ਜਿੱਥੇ ਫੈਸਲੇ ਕੀ ਕੇ ਆਇਆ ਕੋਈ ਵਿਵਾਦਿਤ ਗੱਲ ਨਾ ਹੋਈ ਉਹ 1 ਨੂੰ ਐਲਾਨ ਕਰ ਦਾਂਗੇ ਅਤੇ ਜੇ ਕਿਤੇ ਕੋਈ ਮਾੜੀ ਮੋਟੀ ਗੱਲ ਹੋਈ ਤਾਂ 2 ਜਾਂ 3 ਨੂੰ ਸੌਟ ਆਊਟ ਕਰਕੇ ਆਲਮੋਸਟ 3 ਜਨਵਰੀ ਤੱਕ ਅਸੀਂ ਉਮੀਦਵਾਰ ਫਾਈਨਲ ਐਲਾਨ ਕਰ ਦਾਂਗੇ।
फगवाड़ा विच अज सवेरे एक हैरान करन वाली घटना सामने आई जिस विच दोषियों नूं फड़न गए पुलिस मुलाजमां ते परिवारक मैंबरां ने हमला कर दिता है। इना ही नहीं, इस दौरान एक ASI नूं घर विच बंधक बना के बुरी तरह कुटिया गया, जिस तों बाद विच थाणा सतनामपुरा दे SHO ने पुलिस टीम नाल पहुंच के छुड़वाया ते हस्पताल विच दाखिल करवाया। दरअसल मामला कोठी दे कब्जे दा है, जिस नूं लै के पुलिस दोषियों नूं फड़न गई सी। कोठी मालिक संजीव कुमार दा कहना है कि मामला 2017 विच दर्ज करवाया गया सी। उत्थे ही जख्मी ASI परमिंदर सिंह पट्टी का कहना है कि दोषियों की कोर्ट वालों जमानत रद्द हो गई सी, जिस तों बाद उन्होंने फड़न गए सी। लड़ाई नहीं, मैं मेरे को मुकदमा दर्ज है 37/17 वो हकी दोषी है सारा परिवार। इन्हों जमानत वो हाईकोर्ट तक भी नहीं हुई। उस तो बाद मैं इन्हों रेड कर भी गया गिरफ्तार करने वास्ते। जो अभी गए तो मैं कुंडा नहीं खोलिया, फिर अभी थोड़ा गेट देखा तो गेट खुल गया, अंदर जाके लॉक किया। पहले बैल मारी, मौके से सरपंच सद्या, आंढ़ गुआंढ सद्या, इधर ओहो नहीं कर, फिर इन्होंने किया। मैं लॉबी के अंदर आ गए चल गया, अंदर आ गए बंद, दरवाजा बंद सगा। जदों इन्होंने कोठे चढ़ के इटा मारनी शुरू कर दिया बंद, जदों इटा बजिया मेरी दूजी पुलिस पार्टी हाथ बचा करके निकल गए सैड से हो गए। इन्होंने दरवाजा खोल के सारा टब्बर आ गया मैनू अंदर खिंच के ला गए। अंदर जाके मेरी इन्होंने ड्रासी से इन्होंने को मेरे मुँह चाहे इन्होंने वो पाती रस्सी वाली रस्सी पाने बाद मैंने खिंच के ला गए कोठे से। उत्थे जाके मेरी इन्होंने काफ़ी कुटमार की सट्टा लगिया मेरे को। किन्ने जने से हो जी? ये जी जोगिंद्रपाल वो अपने तीन लड़के, वो घरवाली, दो नूहां, एक कुड़ी। ये सारे तो मामला दर्ज सी उन्होंने? मामला दर्ज जिन्होंने तुम उस टाइम कुटिया वो सारे उस टाइम हाजिर इन्होंने चो अरैसट भी क्यों किया? अज अज मौके पर SHO साहब गए थे, जो सारी पुलिस फोर्स गई मौके पर SP साहब पहुंचे। वो जब मैंने छुड़ा के लैके आए मैंने, फिर उन्होंने मेरा बयान लिख लिया वा तो मैं इतने इलाज वास्ते हॉस्पिटल में जाना कट गया। एक किस मामला इन्होंने तो मुकदमा दर्ज इन्हों के 420/67 हरकत का मुकदमा दर्ज है। इन्होंने कोठी से कब्जा किया है, मिस्टर संजीव भई हैगी उन्होंने कोठी आ, इन्होंने उत्ते कब्जा किया हुआ तो वो किस्तान तार रहे। अज मिस्टर संजीव घई भी साढ़े नाल गए थे क्योंकि सानू घर का नहीं पता, भुंद के नहीं पता लगता कि उन्होंने गड्डी का भी पता भनपुर बहुत। ये इस तरह से मैं FIR कराई 2017 के जोगिंद्रपाल वगैरह से करवाई थी, सारी फैमिली से हुई थी। उन्हें मेरी कोठी से कब्जा किया, मैं कंटैम्प्ट ऑफ कोर्ट भी हाईकोर्ट चलाई थी वो अगेंस्ट। अज पुलिस वाले उन्होंने फड़न गए थे, मैनू नाल लैके गए क्यों उन्होंने घर नहीं थी पता, मैं नाल गया सी उन्होंने। उस तो बाद उन्हें पुलिस पार्टी से हमला करता, मेरे से भी हमला करता, मेरी गड्डी सारी भन दिती, मैं भी दौड़ के जान बचाई। पुलिस नूं भी उन्होंने ASI परमिंदर सिंह पट्टी सी उन्होंने अपने कब्जे कर लिया, उन्होंने आके SP साहब तो DSP साहब ने आके छुड़ाया। किन्ने जने सी? वो 7-8-9 जने सी ही, वो बिचे जनानियां पा गए, बिचे जनानियां के बिचे आदमी सारे और पट्टी साहब नूं पै गए। वो पट्टी तो ये कहो भी जान बच गई, उन्होंने अपने वालों मारने से कोई कसर नहीं छड़ी सी। पंजाब विच आड़तियां ते आमदन ते कर विभाग वालों की गई छापेमारी तो खफा आड़तियां वालों अज पंजाब भर विच मंगलवार तो शुक्रवार तक हड़ताल करके अनाज मंडियां विच कोई भी खरीदो फरोखत ना करन अते किसी भी प्रकार का लैन देन ना करन दा फैसला किया है। अते नाल ही आड़तियां वालों केंद्र सरकार की अर्थी फूके प्रदर्शन भी किया गया। मानसा विच आड़ती एसोसीएशन वालों पंजाब विच केंद्र सरकार के इशारे ते आमदन विभाग वालों आड़तियां ते की जा रही छापेमारी के खिलाफ कामकार बंद करके मंगलवार तो शुक्रवार तक हड़ताल करन दा फैसला किया है। आड़तिया एसोसीएशन की अगवाई विच शहर के 12 हट्टा चौंक विच केंद्र सरकार अते कारपोरेट घराणियां दी अर्थी फूक के प्रदर्शन किया गया। आड़ती एसोसीएशन के जिला प्रधान मुनीश कुमार बब्बी दानेवालिया ते आड़ती अमरनाथ ने कहा कि केंद्र सरकार किसान अंदोलन फेल करने लई साजिशां रच रही है अते किसान संघर्ष का सहयोग करने वालियां नूं तंग कर रही है। पिछले 5-4 दिनों दे विच जिहड़ी केंद्र दी BJP सरकार है, मोदी सरकार है, उन्हें इस अंदोलन नू, किसान अंदोलन नू जो दिल्ली चल रहा पिछले महीने तो उन्हें फेल करने वास्ते जिहड़ा साडा 9 मास का रिश्ता है किसानों का, आड़तियों का, मजदूरों का, असी सारे एक मुठ हैं, एक कट्ठे हैं, उन्हें तोड़न वास्ते जिहड़ा हैगा इन्होंने आड़तियों के पंजाब दे विच कई शहरों के छापे मारे ने, असी उहदी निंदा करते हैं। अज इसलिए व्यापारी वर्ग ने, आड़तिया वर्ग ने जिहड़ा हैगा मोदी का पुतला फूकिया, इन्हां दे अवानी अडानियों का ते शाह का पुतला फूकिया। असी एक गल जरूर कहनी चाहते इन्हों भारतीय जनता पार्टिया भी ज़्यादा तुम आपदे आप हूँ हिंदू कहाना छड़ दौ तो जड़ा अज तुम समूह देखे है सारा हिंदू वर्ग है, लेकिन इन्हों दे पूरा जच के नाराज है। ये सरकार बनाने कहें गह, मैं कहना 50 साल लोगों ने इन्हों BJP थुक लानी है।
ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੀ ਉਪਨੇਤਾ ਅਤੇ ਆਮ ਆਦਮੀ ਪਾਰਟੀ ਦੇ ਜਗਰਾਓਂ ਤੋਂ ਵਿਧਾਇਕ ਸਰਬਜੀਤ ਕੌਰ ਮਾਣੂਕੇ ਨੇ ਕਿਸਾਨ ਅੰਦੋਲਨ ਨੂੰ ਲੈ ਕੇ ਕੇਂਦਰ ਅਤੇ ਸੂਬਾ ਸਰਕਾਰ ਦੀਆਂ ਨੀਤੀਆਂ ਖਿਲਾਫ਼ ਸਵਾਲ ਚੁੱਕੇ ਨੇ। ਲੁਧਿਆਣਾ ਪਾਰਟੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਮਾਣੂਕੇ ਨੇ ਕਿਹਾ ਕਿ ਜਿੱਥੇ ਕੇਂਦਰ ਦੀ ਮੋਦੀ ਸਰਕਾਰ ਖੇਤੀ ਕਾਨੂੰਨਾਂ ਵਿਰੁੱਧ ਸੰਘਰਸ਼ ਕਰ ਰਹੇ ਕਿਸਾਨਾਂ ਦੀਆਂ ਮੰਗਾਂ ਪ੍ਰਤੀ ਸਖ਼ਤ ਰਹਿੰਦੀ ਏ, ਉਸੇ ਤਰ੍ਹਾਂ ਪੰਜਾਬ ਸਰਕਾਰ ਰਾਜ ਵਿੱਚ ਚੱਲ ਰਹੇ ਨਜਾਇਜ਼ ਮਾਈਨਿੰਗ ਕਾਰੋਬਾਰ ਅਤੇ ਚੋਣਾਂ ਤੋਂ ਪਹਿਲਾਂ ਕੀਤੇ ਵਾਅਦਿਆਂ ਨੂੰ ਭੁੱਲ ਗਈ ਏ। ਲੁਧਿਆਣਾ ਤੋਂ ਕਾਂਗਰਸ ਦੇ ਸੰਸਦ ਮੈਂਬਰ ਅਵਨੀਤ ਸਿੰਘ ਬਿੱਟੂ ਅਤੇ ਹੋਰਾਂ ਵੱਲੋਂ ਜੰਤਰ ਮੰਤਰ ਦਿੱਲੀ ਵਿਖੇ ਕੀਤੇ ਜਾ ਰਹੇ ਧਰਨੇ ਬਾਰੇ ਉਨ੍ਹਾਂ ਕਿਹਾ ਕਿ ਆਮ ਆਦਮੀ ਪਾਰਟੀ ਸਭ ਤੋਂ ਪਹਿਲਾਂ ਕਿਸਾਨਾਂ ਨਾਲ ਧਰਨੇ ਵਿੱਚ ਸ਼ਾਮਲ ਹੋਈ ਸੀ। ਉਨ੍ਹਾਂ ਕਿਹਾ ਕਿ ਪਾਰਟੀ ਵੱਲੋਂ ਸੂਬੇ ਵਿੱਚ ਪ੍ਰਚਾਰ ਦਾ ਸਿਲਸਿਲਾ ਨਿਰੰਤਰ ਜਾਰੀ ਏ। ਅੱਜ ਦਾ ਸਾਡਾ ਮੇਨ ਮਕਸਦ ਹੈ ਜਿਹੜਾ ਸਾਡਾ ਪਾਰਟੀ ਆਪਣੀ ਆਮ ਆਦਮੀ ਪਾਰਟੀ ਪੰਜਾਬ ਭਰ ਦੇ ਵਿੱਚ ਆਪਣੇ ਸੰਗਠਨ ਦੇ ਵਿੱਚ ਵਾਧਾ ਕਰਦੀ ਜਾ ਰਹੀ ਆ। ਅਸੀਂ ਹੁਣ ਤੱਕ 22 ਸੂਬਾ ਜ਼ਿਲ੍ਹਾ ਪੱਧਰੀ 22 ਸਟੇਟ ਦੇ ਅਹੁਦੇਦਾਰ ਲਗਾ ਚੁੱਕੇ ਹਾਂ ਅਤੇ 168 ਅਸੀਂ ਜ਼ਿਲ੍ਹਾ ਪੱਧਰੀ ਲਗਾ ਚੁੱਕੇ ਹਾਂ, 468 ਬਲਾਕ ਪੱਧਰ ਦੇ ਲਗਾ ਚੁੱਕੇ ਹਾਂ, ਜਿਨ੍ਹਾਂ ਨੂੰ ਪੰਜਾਬ ਦੀ ਮਿੱਟੀ ਦੀ ਕਸਮ ਖੁਆਈ ਜਾ ਰਹੀ ਹੈ ਕਿ ਪੰਜਾਬ ਦੀ ਧਰਤੀ ਦੀ ਬਿਹਤਰੀ ਲਈ ਉਹ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਉਣਗੇ ਅਤੇ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੀ ਹਰ ਸੰਭਵ ਕੋਸ਼ਿਸ਼ ਕਰਨਗੇ, ਹਰ ਆਪਣੀ ਜੱਦੋ ਜਹਦ ਦੇ ਨਾਲ ਕੰਮ ਕਰਨਗੇ। ਅੱਜ ਅਸੀਂ 3399 ਸਰਕਲ ਪ੍ਰਧਾਨਾਂ ਨੂੰ GS ਰਿਜ਼ੋਰਟ ਦੇ ਵਿੱਚ ਅਸੀਂ ਸਹੁੰ ਚੁਕਾ ਰਹੇ ਹਾਂ 3 ਵਜੇ, ਜਿਸ ਦਾ ਮੇਨ ਮਕਸਦ ਇੱਕੋ ਹੀ ਹੈ ਕਿ ਅਸੀਂ ਆਪਣਾ ਢਾਂਚੇ ਨੂੰ ਅੱਗੇ ਵਿਸਤਾਰ ਕਰਦੇ ਹੋਏ ਪਿੰਡ ਇਹ ਜਿਹੜੇ ਸਰਕਲ ਪ੍ਰਧਾਨ ਲੱਗੇ ਆ ਸਾਡੇ, ਇਹ ਸਿਰਫ ਤੇ 5 ਪਿੰਡਾਂ 'ਤੇ 1 ਅਤੇ 5 ਵਾਰਡਾਂ 'ਤੇ 1 ਲੱਗੇ ਆ। ਇਸ ਤੋਂ ਬਾਅਦ ਇਹ ਸਰਕਲ ਪ੍ਰਧਾਨ ਲਗਾ ਕੇ ਅਸੀਂ ਇਸ ਇਹ ਆਪਣੇ ਪਿੰਡ ਪਿੰਡ ਦੇ ਵਿੱਚ 11 ਮੈਂਬਰੀ ਜਾਂ 21 ਮੈਂਬਰੀ ਕਮੇਟੀ ਪਿੰਡਾਂ ਦੀ ਵੋਟ ਬੈਂਕ ਦੇ ਹਿਸਾਬ ਨਾਲ ਵਿਸਤਾਰ ਕਰਨਗੇ। ਪੰਜਾਬੀ ਕਲਾਕਾਰਾਂ ਵੱਲੋਂ ਵੱਧ ਚੜ੍ਹ ਕੇ ਕਿਸਾਨੀ ਸੰਘਰਸ਼ ਨੂੰ ਸਹਿਯੋਗ ਦਿੱਤਾ ਜਾ ਰਿਹਾ ਏ। ਪੰਜਾਬੀ ਕਲਾਕਾਰ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਦਿੱਲੀ ਵਿੱਚ ਚੱਲ ਰਹੇ ਕਿਸਾਨ ਅੰਦੋਲਨ ਦਾ ਹਿੱਸਾ ਬਣ ਰਹੇ ਹਨ। ਇਸ ਦੌਰਾਨ ਸੰਘਰਸ਼ ਕਰ ਰਹੇ ਕਿਸਾਨਾਂ ਦੀ ਹਮਾਇਤ ਵਿੱਚ ਅੱਜ ਪੰਜਾਬੀ ਗਾਇਕ JZB ਵੀ ਕਿਸਾਨ ਅੰਦੋਲਨ ਵਿੱਚ ਪਹੁੰਚੇ। ਇਸ ਦੌਰਾਨ JZB ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਵਧਾਈ ਦੀਆਂ ਪਾਤਰ ਹਨ, ਜਿਨ੍ਹਾਂ ਕਰਕੇ ਪੂਰੀ ਦੁਨੀਆ ਦਾ ਏਕਾ ਹੋ ਗਿਆ ਏ। ਇਹ ਲੜਾਈ ਪੰਜਾਬ ਤੋਂ ਸ਼ੁਰੂ ਹੋਈ ਸੀ ਅਤੇ ਹਰਿਆਣੇ ਨੇ ਛੋਟੇ ਭਰਾ ਵਾਂਗ ਸਾਥ ਦਿੱਤਾ। ਜਿੱਥੇ ਜਿੱਥੇ ਵੀ ਕਿਸਾਨਾਂ ਨਾਲ ਧੱਕਾ ਹੋਇਆ ਉਹ ਸਾਰੇ ਇਸ ਅੰਦੋਲਨ ਵਿੱਚ ਪਹੁੰਚ ਰਹੇ ਹਨ। JZB ਨੇ ਕਿਹਾ ਕਿ ਜਿਹੜਾ ਮਾੜਾ ਬੰਦਾ ਉਸ ਨਾਲ ਸਰਕਾਰ ਧੱਕਾ ਕਰਦੀ ਏ, ਪਰ ਪੰਜਾਬ ਅਤੇ ਹਰਿਆਣੇ ਵਾਲੇ ਕਿਸੇ ਨਾਲ ਧੱਕਾ ਨਹੀਂ ਹੋਣ ਦਿੰਦੇ। JZB ਨੇ ਕਿਹਾ ਕਿਸਾਨ ਅੰਦੋਲਨ ਦੌਰਾਨ ਨੌਜਵਾਨਾਂ ਨੇ ਇਹ ਸਾਬਿਤ ਕਰ ਦਿੱਤਾ ਏ ਕਿ ਪੰਜਾਬ ਨਸ਼ਿਆਂ ਨਾਲ ਨਹੀਂ ਭਰਿਆ। ਕਿਸਾਨ ਅੰਦੋਲਨ ਦੁਨੀਆਂ ਦਾ ਸਭ ਤੋਂ ਵੱਡਾ ਅੰਦੋਲਨ ਬਣ ਚੁੱਕਾ ਏ। ਸੋ ਮੇਰੀ ਇਹੀ ਬੇਨਤੀ ਆ ਸਾਰੇ ਜਿਹੜੇ ਯੰਗਸਟਰਸ ਨੇ, ਬਈ ਆਪਾਂ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਸਾਨੂੰ ਬਦਨਾਮੀ ਹੋਵੇ, ਕਿਉਂਕਿ ਇਹ ਹੁਣ ਇੱਕ ਲੋਕਤੰਤਰ ਆਵਾਜ਼ ਬਣ ਚੁੱਕੀ ਆ। ਔਰ ਮੈਂ ਥੋੜ੍ਹਾ ਜਿਹਾ ਇੰਗਲਿਸ਼ 'ਚ ਵੀ ਬੋਲੂੰਗਾ, ਕਿਉਂਕਿ ਜਿਹੜਾ ਇੰਟਰਨੈਸ਼ਨਲ ਮੀਡੀਆ ਆ, ਸਾਰੇ ਮੁਲਕਾਂ ਦੇ ਪ੍ਰਾਈਮ ਮਿਨਿਸਟਰਸ ਨੇ ਸਾਥ ਦਿੱਤਾ, ਸਿਰਫ ਇੰਡੀਆ ਦੇ ਪ੍ਰਾਈਮ ਮਿਨਿਸਟਰ ਜਿਹੜਾ ਉਹ ਨਹੀਂ ਸਾਥ ਦੇ ਰਿਹਾ, ਬਾਕੀ ਸਾਰੇ ਸਾਥ ਦੇ ਰਹੇ ਨੇ। ਸੋ ਆਈ ਡੂ ਵਾਂਟ ਥੈਂਕ ਆਲ ਦ ਵਰਲਡ ਮੀਡੀਆ ਫੋਰ ਸਟੈਂਡਿੰਗ ਵਿਦ ਦ ਫਾਰਮਰਸ ਆਫ ਦਿਸ ਦ ਬਿਗੈਸਟ ਪੀਸਫੁਲ protest in the world. You know, I think the whole world's watching us. So I want to say thanks to all the media around the world. I want to thanks all the MPs, MLAs, all the prime ministers of each country. My heart goes to them. Thank you for standing with India. Thank you for standing with Kisan Mazdoor Ekta Jindabad. Thank you so much. Te malik isi tarah chardi kala de vich rakhe aur chardi kala nal hi rakhna apa kam. ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਜੋ ਬਾਈਡਨ ਨੇ ਸੋਮਵਾਰ ਨੂੰ ਟੈਲੀਵਿਜ਼ਨ ਲੈ ਕੇ ਵਿਸ਼ਵਾਸ ਵਧਾਉਣ ਲਈ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਅਜਿਹਾ ਕੀਤਾ ਗਿਆ। ਵੈਕਸੀਨ ਲਗਵਾਉਣ ਤੋਂ ਬਾਅਦ ਜੋ ਬਾਈਡਨ ਨੇ ਟਵਿੱਟਰ 'ਤੇ ਅਮਰੀਕੀ ਲੋਕਾਂ ਨੂੰ ਅਪੀਲ ਕਰਦਿਆਂ ਲਿਖਿਆ ਕਿ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਏ। 78 ਸਾਲਾਂ ਬਾਈਡਨ ਨੂੰ ਫਾਈਜ਼ਰ ਬਾਇਓਟੈਕ ਵੈਕਸੀਨ ਦੀ ਪਹਿਲੀ ਡੋਜ਼ ਦਿੱਤੀ ਗਈ। ਖੰਨਾ ਦੀ ਪੁਲਿਸ ਚੌਂਕੀ ਕੋਟਾ ਦੇ ਅਧੀਨ ਆਉਂਦੇ ਪਿੰਡ ਜਟਾਣਾ ਦਾ ਇੱਕ ਨੌਜਵਾਨ ਪਰਮਿੰਦਰ ਸਿੰਘ ਉਰਫ ਗੱਗੀ ਵੱਲੋਂ ਮਕਾਨ ਮਾਲਕ ਤੋਂ ਤੰਗ ਆ ਕੇ ਸਲਫਾਜ਼ ਖਾ ਕੇ ਜੀਵਨ ਲੀਲਾ ਸਮਾਪਤ ਕਰਨ ਦਾ ਮਾਮਲਾ ਸਾਹਮਣੇ ਆਇਆ ਏ। ਮ੍ਰਿਤਕ ਦੀ ਪਤਨੀ ਹਰਜੀਤ ਕੌਰ ਦੇ ਅਨੁਸਾਰ ਪਿਛਲੇ 12 ਸਾਲਾਂ ਤੋਂ ਪਿੰਡ ਜਟਾਣਾ ਵਿੱਚ ਉਹ ਕਿਰਾਏ ਦੇ ਮਕਾਨ ਵਿੱਚ ਪਰਿਵਾਰ ਸਮੇਤ ਰਹਿੰਦੇ ਸਨ। ਸਮੇਂ ਸਮੇਂ ਸਿਰ ਮਕਾਨ ਮਾਲਕ ਨੂੰ ਕਿਰਾਇਆ ਦੇਣ ਦੇ ਬਾਵਜੂਦ ਬੀਤੇ ਦਿਨੀ ਮਕਾਨ ਮਾਲਕ ਵੱਲੋਂ ਜ਼ਬਰਦਸਤੀ ਉਹਨਾਂ ਦੇ ਘਰ ਦਾ ਸਮਾਨ ਚੁੱਕ ਕੇ ਬਾਹਰ ਸੁੱਟਣਾ ਸ਼ੁਰੂ ਕਰ ਦਿੱਤਾ ਗਿਆ। ਮ੍ਰਿਤਕ ਪਤਨੀ ਨੇ ਇਹ ਵੀ ਕਿਹਾ ਕਿ ਮਕਾਨ ਨੇ ਸਾਢੇ ਤੋਂ 5 ਲੱਖ ਰੁਪਇਆ ਲਿਆ ਹੋਇਆ ਸੀ, ਜਿਸ ਨੂੰ ਮਕਾਨ ਮਾਲਕ ਹੜੱਪਣਾ ਚਾਹੁੰਦਾ ਏ, ਜਿਸ ਤੋਂ ਪਰੇਸ਼ਾਨ ਉਸਦੇ ਪਤੀ ਵੱਲੋਂ ਖੁਦਕੁਸ਼ੀ ਕੀਤੀ ਗਈ। ਪੁਲਿਸ ਨੇ ਬਿਆਨਾਂ ਦੇ ਆਧਾਰ 'ਤੇ ਜਾਂਚ ਸ਼ੁਰੂ ਕਰ ਦਿੱਤੀ ਏ। ਕੀ ਗੱਲ ਹੋਈ ਹੈ ਤੁਹਾਡੇ ਘਰ ਦੇ ਵਿੱਚ? ਮੇਰੇ ਘਰ ਵਾਲੇ ਨੂੰ ਬਹੁਤ ਦੁਖੀ ਕਰਿਆ ਕਿ ਸਾਡਾ ਸਮਾਨ ਬਾਹਰ ਮਾਰਿਆ, ਦਵਾਈ ਪੀ ਲਈ, ਬਹੁਤ ਤੰਗ ਪਰੇਸ਼ਾਨ ਕਰਦੇ ਆਉਂਦੇ ਨੇ 2-3 ਮਹੀਨੇ ਤੋਂ। ਕਿੱਥੇ ਦੇ ਰਹਿਣੇ ਵਾਲੇ ਨੇ ਜਿਹੜੇ ਤੰਗ ਪਰੇਸ਼ਾਨ ਕਰਦੇ ਤੁਹਾਨੂੰ? ਦਰਾਹੇ ਦੇ ਰਹਿਣੇ ਵਾਲੇ ਨੇ।
ਰੌਲਾ ਕੀ ਸੀ ਅਸਲ ਵਿੱਚ? ਅਸਲ ਵਿੱਚ ਰੌਲਾ ਕਹਿੰਦੇ ਖਾਲੀ ਕਰੋ ਇਹਨੂੰ, ਜਿਹੜਾ ਉਹਨਾਂ ਦਾ ਬ੍ਰਦਰ, ਦੋ ਬ੍ਰਦਰ ਨੇ, ਉਹ ਇੱਕ ਦੀ ਡੈਥ ਹੋ ਗਈ, ਉਹ ਸਾਤੋਂ ਪੈਸੇ ਲੈ ਗਿਆ ਸੀਗਾ, ਇਹਨਾਂ ਨੇ ਆ ਕੇ ਗਾਹ ਪਾ ਲਿਆ, ਕਹਿੰਦੇ ਹੁਣ ਇਹ ਸਾਡਾ, ਕਹਿੰਦੇ ਤੁਸੀਂ ਇੱਥੋਂ ਨਿਕਲੋ ਬਾਹਰ। ਨਹੀਂ ਤੁਸੀਂ ਤਾਂ ਪੈਸੇ ਕੁਛ ਦਿੱਤੇ ਹੋਏ ਨੇ ਨਾਲੇ, ਕਹਿੰਦੇ ਪਤਾ ਲੱਗਿਆ ਦਿੱਤੇ ਹੋਏ ਨੇ। ਕਿੰਨੇ ਪੈਸੇ ਦਿੱਤੇ ਹੋਏ ਨੇ? 5 ਲੱਖ ਰੁਪਈਆ ਦਿੱਤੇ ਹੋਏ ਨੇ। ਤੇ ਉਹ ਤੋਂ ਫਿਰ ਮੁੱਕਰ ਗਏ ਜੀ? ਹਾਂਜੀ ਮੁੱਕਰ ਗਏ ਉਹ ਤਾਂ। ਉਹਨਾਂ ਦੇ ਨਾਮ ਪਤਾ ਤੁਹਾਨੂੰ ਕੀ ਨੇ? ਹਾਂਜੀ ਕੀ ਨਾਮ ਨੇ ਜੀ ਉਹਨਾਂ ਦੇ? ਗੁਰਮੇਲ ਸਿੰਘ, ਹਰਮਾਨ ਸਿੰਘ। ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਇਹਦੇ 'ਚ ਅਸੀਂ ਜਿਹੜਾ ਮ੍ਰਿਤਕ ਪਰਮਿੰਦਰ ਸਿੰਘ ਆ ਉਹਦੀ ਵਾਈਫ ਹਰਜੀਤ ਕੌਰ ਦੇ ਬਿਆਨ 'ਤੇ 306 APC ਦਾ ਕੇਸ ਰਜਿਸਟਰ ਕਰਤਾ। ਇਹਦੇ 'ਚ ਇੱਕ ਸਾਨੂੰ ਜਿਹੜੇ ਹਰਜੀਤ ਕੌਰ ਹੈਗੀ ਆ ਉਹਨਾਂ ਨੇ ਸਾਨੂੰ ਇੱਕ ਵੀਡੀਓ ਕਲਿੱਪ ਵੀ ਦਿੱਤੀ ਆ। ਜਿਹੜਾ ਮਰਨ ਵਾਲਾ ਪਰਮਿੰਦਰ ਹੈਗਾ ਉਹਨੇ ਮਰਨ ਤੋਂ ਪਹਿਲਾਂ ਇੱਕ ਆਪ ਵੀਡੀਓ ਬਣਾਈ ਆ, ਕਲਿੱਪ ਛੋਟਾ ਜਿਹਾ। ਦੋਸ਼ੀਆਂ ਖਿਲਾਫ਼ ਕੇਸ ਰਜਿਸਟਰ ਕਰਤਾ, ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਦੋਸ਼ੀਆਂ ਖਿਲਾਫ਼ ਸਤਿਕਾਰ ਵੀ ਕੀਤੀ ਜਾਊਗੀ। ਅਤੇ ਇਸ ਦੇ ਨਾਲ ਹੀ ਅਜੀਤ ਖਬਰਾਂ ਦਾ ਇਹ ਬੁਲੇਟਿਨ ਇੱਥੇ ਹੀ ਖਤਮ ਹੁੰਦਾ ਹੈ। ਨਵੀਆਂ ਅਤੇ ਤਾਜ਼ਾ ਤਰੀਨ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਦੇਸ਼ ਦੁਨੀਆਂ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਅਤੇ ਫੋਲੋ ਕਰੋ ਅਜੀਤ ਦਾ ਓਫੀਸ਼ੀਅਲ ਪੇਜ ਡੇਲੀ ਅਜੀਤ, ਅਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਅਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਓਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ TV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਅਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਅਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਓਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ TV ਦੇ ਉੱਤੇ ਵੀ ਵੇਖ ਸਕਦੇ ਹੋ, ਅਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ-ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।